ਸ਼ਹੀਦੇ ਆਜਮ ਭਗਤ ਸਿੰਘ ਰਾਜਗੁਰੂ ਅਤੇ ਸੁਖਦੇਵ ਨੂੰ ਦਿੱਤੀ ਗਈ ਬਠਿੰਡਾ ਵਿਖੇ ਸ਼ਰਧਾਂਜਲੀ। ਤਹਿਸੀਲਦਾਰ ਬਠਿੰਡਾ ਵੀ ਹੋਏ ਸ਼ਹੀਦਾਂ ਮੂਹਰੇ ਨਤਮਸਤਕ। ਸਮਾਜ ਸੇਵੀ ਸੰਸਥਾਵਾਂ ਸਹਾਰਾ ਜਨ ਸੇਵਾ ਵੱਲੋਂ ਹਰ ਸਾਲ ਦਿੱਤੀ ਜਾਂਦੀ ਹੈ ਸ਼ਰਧਾ ਭਾਵਨਾ ਨਾਲ ਸ਼ਰਧਾਂਜਲੀ। ਅੱਜ ਇੱਥੇ ਪੂਰੇ ਦੇਸ਼ ਵਿੱਚ ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਰਾਜਗੁਰੂ ਸੁਖਦੇਵ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਉੱਥੇ ਹੀ ਨੌਜਵਾਨ ਪੀੜ੍ਹੀ ਵੀ ਨਾਮ ਅੱਖਾਂ ਨਾਲ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦੀ ਹੈ ਅਤੇ ਸ਼ਰਧਾਂਜਲੀ ਦਿੰਦੀ ਹੈ। ਬਠਿੰਡਾ ਦੀ ਸਮਾਜ ਸੇਵੀ ਸੰਸਥਾ ਸਹਾਰਾ ਜਨ ਸੇਵਾ ਵੱਲੋਂ ਹਰ ਸਾਲ ਹੀ ਸ਼ਹੀਦੇ ਆਜਮ ਭਗਤ ਸਿੰਘ ਦਾ ਸ਼ਹੀਦੀ ਦਿਵਸ ਬੜੀ ਹੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਨਤਮਸਤਕ ਹੋ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਇਸ ਮੌਕੇ ਬਠਿੰਡਾ ਦੇ ਤਹਿਸੀਲਦਾਰ ਸਰਦਾਰ ਸੁਖਬੀਰ ਸਿੰਘ ਬਰਾੜ ਵੀ ਮੌਕੇ ਤੇ ਪਹੁੰਚੇ, ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ। ਜੇ ਨਿਊਜ਼ ਪੰਜਾਬੀ ਲਈ ਬਠਿੰਡਾ ਤੋਂ ਅਵਤਾਰ ਸਿੰਘ ਕੈਦ ਦੀ ਰਿਪੋਰਟ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਤੇ ਸੁਖਦੇਵ ਜੀ ਦਾ ਇਹ ਮਾਰਟਰਡਮ ਡੇ ਹੈ। ਮੇਰੇ ਜ਼ਹਿਨ ਸੀਗਾ, ਮੈਂ ਵਿਜੇ ਜੀ ਨਾਲ ਗੱਲ ਕੀਤੀ, ਮੇਰੇ ਜ਼ਹਿਨ 'ਚ ਇਹ ਵੀ ਸੀਗਾ ਵੀ ਸਹਾਰਾ ਕਲੱਬ ਵੱਲੋਂ ਹਰ ਸਾਲ ਇੱਕ ਸੰਸਥਾ ਜਿਹੜੀ ਇੱਥੇ ਇਕੱਠੀ ਹੋ ਕੇ ਦਿਨ ਆ ਜਿਹੜਾ ਦਿਹਾੜਾ ਹੈ ਇਹਦੇ ਤੋਂ ਮੋਟੀਵੇਸ਼ਨ ਲੈਂਦੇ ਆ। ਮੈਂ ਸੈਲੀਬ੍ਰੇਟ ਕਰਨ ਦੀ ਗੱਲ ਨਹੀਂ ਕਹੂੰਗਾ, ਇਹਦੇ ਤੋਂ ਇੱਕ ਮੋਟੀਵੇਸ਼ਨ ਲਈ ਜਾਂਦੀ ਹੈ ਵੀ ਉਹ ਕੌਮ ਦੇ ਸ਼ਹੀਦਾਂ ਦੀ ਯਾਦ ਹੈ ਜਿਨ੍ਹਾਂ ਨੇ ਆਪਣਾ ਆਪ ਵਾਰਤਾ ਇਸ ਮੁਲਕ ਨੂੰ ਆਜ਼ਾਦ ਕਰਾਉਣ ਵਾਸਤੇ ਇੱਕ ਸੋਚ 'ਤੇ ਪਹਿਰਾ ਦਿੱਤਾ। ਮੈਂ ਵਿਜੇ ਜੀ ਨੂੰ ਅੱਜ ਫੋਨ ਕਰਕੇ ਮੈਂ ਬੇਨਤੀ ਕੀਤੀ, ਮੈਂ ਕੋਈ ਚੀਫ ਗੈਸਟ ਦੇ ਤੌਰ 'ਤੇ ਨਹੀਂ, ਮੈਂ ਰਾਦਰ ਤੁਹਾਡੀ ਇੱਕ ਸੰਸਥਾ ਦਾ ਮੈਂਬਰ ਬਣ ਕੇ ਮੈਂ ਇਸ ਦਿਹਾੜੇ ਦੇ ਜਿਹੜਾ ਅਸੀਂ ਮੋਟੀਵੇਸ਼ਨ ਲੈਣ ਵਾਸਤੇ ਇਕੱਠੇ ਹੁੰਦੇ ਹਾਂ ਤੁਸੀਂ ਹਰ ਸਾਲ, ਉਹਦਾ ਮੈਂ ਹਿੱਸਾ ਬਣਨਾ ਚਾਹੁੰਦਾ। ਤਾਂ ਕਰਕੇ ਮੈਂ ਬਤੌਰ ਤਹਿਸੀਲਦਾਰ ਨਹੀਂ ਆਇਆ, ਮੈਂ ਇੱਕ ਆਮ ਇਨਸਾਨ ਹੈ ਵੀ ਆਮ ਇਨਸਾਨ ਹੀ ਹੈ। ਉਸ ਤਰੀਕੇ ਨਾਲ ਮੈਂ ਅੱਜ ਇਸ ਜਿਹੜਾ ਦਿਵਸ ਹੈ ਇੱਕ ਬੜੇ ਛੋਟੇ ਜਿਹੇ ਰੂਪ 'ਚ, ਅਸੀਂ ਉਹਨਾਂ ਦੇ ਮੁਕਾਬਲੇ ਕੁਛ ਵੀ ਨਹੀਂ, ਉਹਨਾਂ ਨੂੰ ਅੱਜ ਸਿਰ ਝੁਕਾਉਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਹਾਂ। ਮੈਂ ਸਹਾਰਾ ਕਲੱਬ ਦਾ ਫਿਰ ਦੁਬਾਰੇ ਧੰਨਵਾਦ ਕਰਦਾ। ਮੈਂ ਇਹ ਨਸੀਹਤ ਦੇਣਾ ਚਾਹੂੰਗਾ, ਮੈਂ ਕਈ ਵਾਰੀ ਆਪਾਂ ਹੈਰਾਨ ਹੋ ਜਾਂਦੇ ਹਾਂ, ਆਪਾਂ ਸੋਚਦੇ ਨਹੀਂ, ਜਦੋਂ ਸ਼ਹੀਦ ਭਗਤ ਸਿੰਘ ਨੇ ਸ਼ਹੀਦੀ ਜਾਮ ਪੀਤਾ ਉਹ ਮਹਿਜ਼ 22-23 ਸਾਲਾਂ ਦੇ ਸੀਗੇ। ਜੇ ਮੈਂ ਆਪਦੇ ਪਿਛੋਕੜ ਵੱਲ ਵੀ ਦੇਖਿਆ, ਮੈਂ 22-23 ਸਾਲਾਂ ਦੀ ਮੈਨੂੰ ਬੜੀ ਅਕਲ ਹੈ ਨਹੀਂ ਸੀਗੀ। ਬੰਦੇ ਨੂੰ ਜਿਹੜੀ ਆਸੇ ਪਾਸੇ ਦੀ ਅਕਲ, ਆਪਦੇ ਕੌਮ ਦੇ ਪ੍ਰਤੀ ਕੀ ਜ਼ਿੰਮੇਵਾਰੀ ਹੈ ਜਾਂ ਹੋਰ ਜ਼ਿੰਮੇਵਾਰੀਆਂ, ਉਹ ਬਹੁਤ ਲੇਟ ਜਾ ਕੇ ਸਮਝ ਆਉਂਦੀਆਂ। ਸੋ ਮੈਂ ਦੁਬਾਰਾ ਫਿਰ ਸੀਸ ਝੁਕਾਉਣਾ ਵੀ ਉਸ ਇਨਸਾਨ ਦੀ, ਮੈਂ ਇਹ ਵੀ ਹੈਰਾਨ ਹੁੰਦਾ ਵੀ ਉਹਨਾਂ ਦਾ ਕਿੰਨਾ ਅਧਿਐਨ ਕੀਤਾ ਹੋਇਆ ਸੀਗਾ, ਮਾਰਕਸ ਪੜ੍ਹਿਆ ਸੀ ਉਹਨਾਂ ਨੇ ਫਰੈਡਰਿਕ ਏਂਜਲਸ ਪੜ੍ਹਿਆ ਸੀ। ਦੁਨੀਆਂ ਦੇ ਜਿੰਨੇ ਬੁੱਧੀਜੀਵੀ ਹੈ 23 ਸਾਲਾਂ ਦੀ ਉਮਰ 'ਚ ਪੜ੍ਹਨਾ, ਜੇ ਮੈਂ ਅੱਜ ਵੀ ਕਿਤਾਬ ਲੈ ਕੇ, ਹੁਣ ਮੈਂ 52 ਸਾਲਾਂ ਦਾ ਹੋ ਗਿਆ, ਜੇ ਮੈਂ ਕਿਤਾਬ ਲੈ ਕੇ ਪੜ੍ਹਨਾ ਤਾਂ ਮੈਨੂੰ ਨੀਂਦ ਆਉਣ ਲੱਗ ਜਾਂਦੀ ਹੈ। ਉਹਨਾਂ ਨੇ 23 ਸਾਲਾਂ ਦੇ ਉਮਰ ਵਿੱਚ ਇਹਦੇ ਫਲਸਫਿਆਂ ਦਾ ਅਧਿਐਨ ਕਰ ਲਿਆ ਸੀਗਾ, ਉਹ ਸ਼ਾਇਦ ਜ਼ਿੰਦਗੀ 'ਚ ਨਾ ਇੱਕ ਸਾਰੀ ਕੌਮ ਦੀ ਖਾਹਿਸ਼ ਹੋਜੂ ਜੇ ਕਾਸ਼ ਉਹ ਸ਼ਹੀਦ ਨਾ ਹੁੰਦੇ ਅਤੇ ਇਸ ਸੂਬੇ ਨੂੰ ਲੀਡ ਕਰਨ ਵਾਸਤੇ ਜਾਂ ਇਸ ਮੁਲਕ ਨੂੰ ਲੀਡ ਕਰਨ ਵਾਸਤੇ ਰਹਿੰਦੇ। ਅਤੇ ਨੌਜਵਾਨਾਂ ਦੇ ਪ੍ਰਤੀ ਮੇਰਾ ਇਹੀ ਸੰਦੇਸ਼ ਹੈ ਵੀ ਉਹਨਾਂ ਦੀ ਜਿਹੜੀ ਮੋਟੀਵੇਸ਼ਨ ਸੀ, ਠੀਕ ਹੈ ਹੁਣ ਕੋਈ ਜੰਗੇ ਆਜ਼ਾਦੀ ਦਾ ਮੁਕਾਮ ਨਹੀਂ ਹੈ, ਪਰ ਆਪਾਂ ਆਪਦੀ ਕੌਮ ਦੇ ਪ੍ਰਤੀ ਹੋਰ ਵੀ ਕਈ ਚੀਜ਼ਾਂ ਹੈਗੀਆਂ ਜਿੱਥੇ ਆਪਾਂ ਆਪਦੀ ਕੌਮ ਦੇ ਪ੍ਰਤੀ, ਆਪਦੇ ਸਮਾਜ ਦੇ ਪ੍ਰਤੀ ਆਪਾਂ ਉਹਦੀ ਜ਼ਿੰਮੇਵਾਰੀ ਨਿਭਾ